برادران ایمانی، ایک آیہ مبارکہ بیان کیتا ہے، یہ ایک دعوی اعلان ہے اپنے دور حکومت دا بھائی جان، اے فرعون نے دعویٰ کیتا ہائی عرب دے بدواں وچ جڑے ستیلی ماہ نال نکاح کر دے آئیں، لات منات عزہ دی گٹھی ہوئی جائز کر دے آئیں، انہاں نوں فرعون آکھیا کہ ایک گھنٹے واسطے مینوں رب من لو، تہاڈی سونی چپ دی قسم، انہاں آکھیا کہ اپنے حقیقی واحد لا شریک اللہ نو چھڈ کے تے جھوٹے نو کیویں رب بنی؟ بھائی دنیا دا بہت بڑا بدماش گنڈا بندا ہے، کئی شریف دی عزت محفوظ نہیں، تے توں آدھے سانو رب منو، ساڈا رب او ہے جڑا لا شریک ہے، جیندا شریک کوئی نہیں، تے اس واسطے اسا تینوں رب نہیں مندے، تے نعرے تو نہ گھبرانا کر، کئی کئی بندے فرعون بن کے باندھن، جے میری داد نال ذاکر دی مجلس بن دیئے میں بڑی داد دیتا ہوں، اے غلط کیا ذہن وچوں کٹ سٹ، اپنی عبادت ضائع کردا ہے، جیڑا بندہ ذکر علی اچ بلائندا ہے او ذاکر تے احسان نہیں کردا، اپنی ماں دی سچائی دی گواہی دیندا ہے، میں ملے غلام باس ایک جملہ دینا چکوال دے ضلعے بھائی غلام باس ایک جملہ دینا ضلع چکوال کو جڑے عقیدے والے ہو بندے جڑے نعرے تو خبران دن میں انہاں نال گل پیا کردا 25 کروڑ دی کوٹھی بنا 25 کروڑ دی اگر وہ کوٹھی تے علم عباس نہیں ہو کوٹھی بیکار ہے جائے دل وچ علی نہیں ہو دل بیکار جوڑی بسو چکوال دا ضلع ہمیشہ زندہ و سلامت رہے بسم اللہ بابا ای دھار کو من لو ای دھار کو پھلورو شلورو نہیں نیت دار و مدار ہوں دے عملہ تے مجلس نیت نماز نیت روزہ نیت حاج نیت زکات نیت داری رکھا نیت پردہ کرنا نیت جدا نیت نہیں پھر نماز کہیں روزہ کیاں حج کہیں زکات کہیں قومس کیاں میں ایک نیت پڑھ کے تیرے متھے پرساں اتھا شاہ نجف کیا لکھیں دائے فارس دا وستائے نا سلمان داڑھی نال بہاری دے دائے 14 کو نوکری پسند آئیے پھر حسنائن دے نانے آکھے تو ساڑی اہل بیت وچوں ہے مشکورا تو ساری اہل بیت وچ ہوئے وضو کر دیا وضو دی نیت ہے وضو کر کے بندہ مصلی تے آ گیا نیت کردا 2 رکعت نماز صبح فرض واجب قربتان الا اللہ اللہ اکبر 20 لاکھ دی کار دینا 5 لاکھ انعام دینا جیڑا میرا دلائل جھوٹا کرے میں گولی مار دے تو ہن نماز دی نیت نہ کر پڑھ نماز میں ویکھاں اللہ قبول کیویں کرے گا اے جڑے پچھلے بیٹھے ہو تہاڈا نعرے نال بھائی کاٹ ہی یا علی نعرے تو نہ گھبرا اجاز چوٹی والا خوش آمدی ذاکر نہیں
خوش آمدی بندہ بے غیرت ہوندے یہ متقیاں دا امام بے غیرت بندے نال علی دی دوستی نہیں علی دی ولا تو بغیر غلام باز بھائی بندے دی موت ایویں وے جویں گلی اے کتا بویا پیا ہوندا مولا علی علیہ الصلوۃ والسلام جڑے فرنٹ تے نوجوان بھائی بزرگ بیٹھے ہو مولا علی علیہ الصلوۃ والسلام جامع مسجد کوفہ تے منبر سلونی تے بہ کے علی مجمع دے پاسے ویکھ کے فرمایا لوگو اگر اجازت ہوئے اج میں علی تہانو محمد والا وضو کر کے دکھاواں محمد والا وضو ساری ادھی مخلوق ہے جنہاں دا وضو غلط ہے ادھی مخلوق ہے جنہاں نوں اے پتہ نہیں شکیات نماز کیا ہے واجبات نماز کیا ہے ادھی مخلوق ہے ساری جنہاں نوں اے پتہ نہیں مرد تے غسل کتنا واجب ہے عورت تے کتنا واجب ہے علی کو مننا ہر کہیں دا کام نہیں علی دے منن واسطے میسم تیمار ہونا ضروری ہے توجہ علی سج ہاتھے پانی چایا علی پایا سوسا صاحب انصاف لوگ علی پانی تلے ان روانہ کیتا پھر دعا چلو لے کے میرے امام اتو کونے کولو تلے روانہ کیتا اگر ہاتھ ان من لو وضو باطل ہو گیا پھر میرے امام نے اسے ہاتھ دی تری نال سر دے چوتھے حصے دا مسا کیتا سجے ہاتھ نال سجے پیر دا مسا کھبے ہاتھ نال کھبے پیر دا مسا پھر امام جملہ دیتا علی ولی اللہ پڑھن والے واسطے سرکار فرمایا جڑے جڑے لوگ اساڈے طریقے تے وضو کر دیں انہاں دے قطرات وچوں اللہ ملائکہ پیدا کردا ہے او قیامت تائیں اللہ دی عبادت کر دیں ثواب ساڈے شیعہ دے نامے اعمال وچ وی تھیندا سلیمان بنتے سوچن والا شیطان بنتا ہے اے نماز جی علی دی گواہی دیتی کر خدا دا قہر نازل ہوئی علی کسے ملہ دی تقلید دا پابند نہیں علی دی ولا تو بغیر پرسے نماز لکھی سی برائی قیامت والے جارے خنزیر دی شکل نال اٹھے جے علی نال دشمنی رکھے گا پھر نہ داڑھی رکھن دا فائدہ ہی نہ کوئی نماز دا فائدہ ہی نہ کوئی حج دا فائدہ ہی او نماز نماز نہیں جہی نماز وچ بارہ شامل نہیں غلام باس مجمع باؤں سونا ہے تیرے کولو تو بھائی کولو اجازت مانگ کے ایک جملہ پڑھا چا اجازت دے تو میرا وڈا بھرا بیٹھا ہے دہ چرچے والا سلیمان علی دے پیر بیٹھا گھٹے جائے ہوں دیکھ سا حلالی کہڑا ہے تے ایتھا سوچن والے کتنا ہے علی دے پیر بیٹھا گھٹے جائے میرا علی مسکرا کے فرمائیں دے سلیمان اج لالچ چوکھا رکھے بیٹھا ہائے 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 علی پیر پھٹ گیا دے یاری لالچ ہائے فرمایا ساڈا ہو کے لالچ آدھے یا علی اپنی امامہ دا واسطہ حسنائن دا واسطہ سچی دسا یا علی تیرا اصل نام کیا ہے بسم اللہ میں نوکر میں غلام میں نوکر
ਹੁਣ ਜਿਹੜੇ ਸਲੇਮਾਨ ਕੁਵੈਲੀ ਦੇ ਅਸਲ ਨਾਮ ਦਾ ਪਤਾ ਨਹੀਂ, ਕਿਹੜੀ ਸਾਡੀ ਗੰਦੀ ਖੋਪੜੀ ਚ ਅਲੀ ਆ ਸਕਦਾ ਹੈ? ਵੈ ਨਾਰੇ ਕੋਲੋ ਨਾ ਖਬਰਾ, ਕੁਰਾਨ ਦਾ ਨਾ ਮੰਨ, ਉਹ ਨਾਰਾ ਖਬਰ ਚ ਕੰਮ ਦੇ ਸੀ ਆ। ਮਨਸੂਰ ਮਲੰਗੀ ਆ ਵਜੇ ਤੇ ਵੇਲਾ ਦੇਂਦਾ ਹੈ, ਬੜਾ ਮਾਹੀਆ ਪੜ ਗਏ ਤੇ ਬੜਾ ਵਾਜੇ ਤੇ ਸੁਰ ਲਾਇਆ, ਫਿਰ ਲੱਖ ਲਾਨਾ ਤੇ ਉਹ ਜ਼ਬਾਨ ਤੇ ਜਿਹੜੀ ਮਨਸੂਰ ਮਲੰਗੀਏ ਤੇ ਮਾਹੀਏ ਤੇ ਬੋਲੇ ਤੇ ਸਿੱਖਰੇ ਅਲੀ ਚ ਨਾ ਬੋਲ ਸਕੇ। ਸ਼ੁਕਰ ਗੁਜ਼ਾਰ ਹਾਂ, ਇਹ ਬਹਲੋਲ ਮਿੱਟੀ ਦੇ ਘਰ ਬਣਾਈ ਬੈਠਾ ਹੈ, ਜਾਂ ਚੰਨਾ ਦੇ ਘਰ ਬਣਾ ਕੇ ਵੇਚਣ ਤੇਰੀ ਸੋਹਣੀ ਤਵੱਜੋ ਦੀ ਕਸਮ। ਹਾਏ ਮਵਾਲੀਆ ਨੇ ਹੈਦਰੇ ਕਰਾਰ ਚਕਵਾਲ ਦਾ ਜ਼ਿਲ੍ਹਾ, ਇਹ ਇੱਕ ਜਾਰੇ ਟੋਇਆ ਖੱਟਾ ਹੈ ਬਹਲੋਲ, ਦਰਿਆ ਵਿੱਚੋਂ ਡੱਬਾ ਪਾਣੀ ਦਾ ਭਰ ਕੇ ਟੋਏ ਚ ਵਾਪਸ ਸਕੇ ਪਿਤਰੇ ਹਾਰੂਨ ਪੁੱਛਿਆ, ਬਈ ਖੇਡ ਕਹੀ ਹੈ? ਆਦੇ ਬਕਵਾਸ ਨੂੰ ਬੰਦ ਕਰ, ਖੇਡ ਨਹੀਂ ਅੱਜ ਦਿਲ ਬਣ ਗਏ, ਦਰਿਆ ਦਾ ਸਾਰਾ ਪਾਣੀ ਚਾ ਕੇ ਟੋਏ ਚ ਰੱਖਾ। ਬਸ ਆਖਿਆ ਕਿ ਦੁਨੀਆ ਦੀ ਪਾਗਲ ਹੈ, ਅੱਜ ਮੈਂ ਯਕੀਨ ਹੈ ਪਾਗਲ ਹੈ, ਕਦਾਹੀ ਦਰਿਆਵਾਂ ਦੇ ਪਾਣੀ ਟੋਏ ਵਿੱਚ ਆਏ? ਬਹਲੋਲ ਦੇ ਹਰਾਮ ਸਾਦਾ ਜਦਾ ਤੈਰੀ ਅਕਲ ਨੂੰ ਪਤਾ ਹੈ ਦਰਿਆ ਦਾ ਪਾਣੀ ਟੋਏ ਚ ਨਹੀਂ ਆਉਂਦਾ, ਤੇਰੀ ਨੀਚੇ ਸਕਲ ਚ ਅਲੀ ਹੱਕ ਦਾ ਬਲੀ ਜਾਰੀ, ਤੁਹਾਡਾ ਜ਼ਹੂਰ ਕਬ ਹੋਆ? ਬਾਨੀਆਂ ਦਾ ਹੁਕਮ ਹੈ ਮਸਾਇਬ ਜ਼ਿਆਦਾ ਪੜ੍ਹਾਏ। ਆਖਰੀ ਗੱਲ, ਮਵਾਲੀਆਂ ਨੇ ਹੈਦਰ ਕਰਾਰ ਦੇ ਸੋਹਣੇ ਚਿਹਰੇ ਵੇਖ ਕੇ ਮੇਰਾ ਦਿਲ ਮਚਲ ਗਏ, ਯਾਲੀ ਤੁਹਾਡਾ ਸਹੂਰ ਕਬ ਹੋਆ, ਵਰੂਦ ਕਬ ਹੋਆ, ਤਸ਼ਰੀਫ ਆਵੀ। ਦੋ ਟਕੇ ਦਾ ਬੰਦਾ ਹੁੰਦਾ ਹੈ ਮਿੰਬਰ ਤੇ ਲਈ ਖੜਾਉਂਦੇ, ਅਲੀ ਖੋਬੇ ਮੇ ਸ਼ਮੀਆ ਹੋਏਗੀ, ਵਾਹ ਵਾਹ ਨਾਤੀ। ਜਿਹੜਾ ਕੁੱਤੇ ਦਾ ਬੱਚਾ ਆਦੇ ਅਲੀ ਕਾਬੇ ਚ ਜੰਮੇ, ਇਜਾਜ਼ ਚੋਟੀ ਵਾਲੇ ਜੰਮੇ, ਗੁਲਾਮ ਬਾਸ ਮਲਿਕੀ ਜੰਮੇ, ਵਿੱਚ ਅਲੀ ਜੰਮੇ, ਸਾਡੇ ਜੰਮਣ ਤੇ ਅਲੀ ਦੇ ਜੰਮਣ ਕਿਹੜਾ ਫਰਕ ਹੈ? ਜੰਮਦੇ ਤੂੰ ਮੈਂ ਹਾਏ ਜਿੱਥਾ ਤੂੰ ਮੈਂ ਜੰਮੂ, ਛਾ ਪਲੀ ਤਾਵਣ ਵਾਲਾ ਪਲੀ ਜਮਾਵਣ ਵਾਲੀ ਪਲੀ, ਜਿੱਥਾ ਇਹ ਤਸ਼ਰੀਫ ਲਾਇਆ ਮੈਨੂੰ ਥਾ ਕਾਬਾ ਹੀ ਛੁੱਕ ਕੇ ਸਲਾਮ ਕਰੇਗਾ। ਯਾਲੀ ਹੀਰੇ ਕੱਢਣ ਕੋਲੋ, ਆਖਰੀ ਬਾ, ਯਾਲੀ ਕੱਢਣ ਕੋਲੋ, ਅਲੀ ਫਰਮੈਂਦੇ ਅਸਾ ਕੱਢਣ ਦੇ ਹਾਏ ਜੱਡਣ ਦਾ ਉਹ, ਅਲੀ ਫਰਮੈਂਦੇ ਇੱਕ ਆਦਮ ਹੁਣ ਗੁਜ਼ਰਾ, ਇਸ ਤੋਂ ਪਹਿਲੇ 10 ਲੱਖ ਆਦਮ ਹੋਰ ਗੁਜ਼ਰੇ, ਜਬ ਨਾ ਲੋਹਾ ਨਾ ਕਲਾਮਾ ਨਾ ਅਰਸ਼ਾ ਨਾ ਫਰਸ਼ਾ ਨਾ ਮੌਤ ਹੈ ਨਾ ਹਯਾਤ ਹੈ ਨਾ ਚੰਨ ਨਾ ਸੂਰਜ ਨਾ ਸਤਾਰਿਆ, ਕੋਈ ਸ਼ਾਇਦ ਹੀ ਸਲੇਮਾਨ ਨਾ ਆਈ, ਇੱਕ ਉਹਦੀ ਸਾਤ ਆਈ, ਦੋ ਅਸਾ ਨੂਰ ਅਸੇ, ਇੱਕ ਮੁਹੰਮਦ ਦਾ, ਦੂਸਰਾ ਮੈਂ ਅਲੀ ਦਾ, ਕਦਮਾਂ ਤੇ ਹੱਥ ਲਾ ਕੇ ਆਦੇ ਜਦੋਂ ਆਈ ਕੋਈ ਸ਼ਾਇਦ ਨਾ, ਇਹ ਦੱਸਾ ਉਹ ਕਿੱਥਾ ਰਹਿੰਦਾ, ਤੁਸਾਂ ਕਿੱਥਾ ਰਹਿੰਦੇ ਆਏ? ਅਲੀ ਫਰਮੈਂਦੇ ਉਹ ਸਾਡੇ ਦਿਲ 'ਚ ਰਹਿੰਦਾ, ਅਸਾ ਹੁੰਦੇ ਦਿਲ 'ਚ ਰਹਿੰਦੇ। ਦਿਲ ਮੇ ਰਹਿਤੇ ਥੇ ਖਤਮ। ਆ ਮੇਰੀ ਸ਼ਾਮ ਦੀ ਥੱਕੀ ਹੋਈ ਬੀਬੀ, ਫਰਮਾਇਸ਼ ਬਾਨੀਆਂ ਦੇ ਘਰੋਂ, ਮੈਂ ਤਾਂ ਨੌਕਰ ਹਾਂ, ਮੈਂ ਨੌਕਰ ਹਾਂ, ਬਾਬਾ ਦੇ ਸ਼ਾਮ ਦੀ ਥੱਕੀ ਹੋਈ, ਫਰਮਾਇਸ਼ ਹੋਈਏ, ਚਾਰ ਸਾਈਦਾਈ ਆਖੇ ਬਾਨੀਆਂ ਦੇ ਘਰੋਂ ਆਖੇ ਨੇ,
ਇਹ ਮਸਾਇਬ ਦਾ ਸਦਕਾ ਮੌਲਾ ਮਲਿਕ ਅਮੀਰ ਜੰਨਤ ਉਲ ਫਿਰਦੌਸ ਤੇ ਜਗ੍ਹਾ ਦੇਵੇ। ਵੱਡਾ ਸੋਹਣਾ ਪੋਤਰਾ ਹੁਸੈਨ ਦਾ ਅਲੀ ਅਕਬਰ, ਜਿਹੜੇ ਰਾਤ ਥੰਮੀਏ ਨਾ ਇਹਨੂੰ ਤਬਲ ਤੇ ਢੋਲ ਵਗੇ, ਇਹਦੋ ਨਾਚੇ ਨੱਚੇ, ਇਹਦੋ ਅਕਬਰ ਦੀ ਅਦਾਨ, ਇਹਦੋ ਜ਼ੈਨਬ ਦੇ ਬਾਣੀ। ਬਸ ਬੀਬੀ ਤੂੰ ਮੈਂ ਮਾਫੀ ਮੰਗ ਕੇ ਸ਼ੁਰੂ ਕਰ, ਜਿਹੜੇ ਧੰਮ ਪਈਏ ਰਾਤ ਗੁਲਾਮ ਬਾਜ਼ ਕਈ ਕੱਛੀ ਦੇ ਬਜ਼ੁਰਗ ਦਾ ਆਖਿਰ ਬੰਦ ਲਿਖਿਆ ਏ, ਸ਼ਾਹ ਫਰਮਾਇਆ ਮੈਦਾ ਦਾੜੀ ਲਾਲਾ ਜ਼ਰਾ ਉਰਿਆ ਪੱਥਰ ਜਵਾਨੇ ਪਈ ਰਾਤ ਡਾਂਗੀ ਦੇ ਧਮਦੀ ਹੈ ਉੱਠੀ ਦੇ ਬਛੜਾ ਆਜ਼ਾਦ। ਹੱਥ ਨਾ ਜੋੜੋ, ਹੱਥ ਨਾ ਜੋੜੋ, ਮੈਂ ਨੌਕਰਾ ਹੱਥ ਨਾ ਜੋੜੋ। ਸ਼ਾਹ ਫਰਮਾਇਆ ਮੇਰਾ ਸੋਹਣਾ ਬਛੜਾ, ਸ਼ਾਹ ਫਰਮਾਇਆ ਮੇਰਾ ਤੱਸਾ ਬਛੜਾ, ਤੈਂ ਜ਼ਰਾ ਉਰਿਆ ਪੁੱਤਰ ਜਵਾਨੇ ਪਈ ਰਾਤ ਨਹਵੀ ਨੇ ਧਮਦੀ ਹਾਈ ਉੱਠੀ ਦੇ ਬਛੜਾ ਆਸਾਨੇ। ਸਜਾਦਾ ਦੇ ਪਿਓ ਤੇਰੇ ਖੂਹ ਵਿੱਚ ਕਰ ਬਲ ਦੇ, ਤੇਰੀ ਆ ਜ਼ੁਲਮ ਦਾ ਵੇੜ ਤੂਫਾਨੇ, ਤੂੜੇ ਆਜ਼ਾਨ ਸੁਣ ਖਿਨਨੀ ਫੁੱਫਿਆ ਮੇਰੇ ਲਹਜ਼ੇ ਦਾ ਮਹਿਮਾਨ। ਪੱਥਰ ਦਾ ਦਿਲ ਆਈ ਤਾਂ ਕੰਡ ਕਰ ਬਏ, ਜਿਹੜੇ ਵੇਲੇ ਅਲੀ ਅਕਬਰ ਨੂੰ ਪਿਓ ਆਖਿਆ ਦਾਨ ਦੇ, ਅਲੀ ਅਕਬਰ ਅਮਾਮ ਲਹਾਇਆ ਹੈ, ਜਿਹੜੇ ਭੇੜੀ ਵਾਲੇ ਫਿਰਾ ਬੈਠੇ ਹੋ ਪਿਓ ਦੇ ਕਦਮਾਂ ਤੇ ਰੱਖਿਆ ਦਾ ਹੈ, ਤੈਨੀਆਂ ਭੇੜੀ ਤੇ ਮੈਨੀ ਭੇੜ ਮਦੀਨੇ ਰਹਿ ਗਏ, ਤੁਸਾ ਹੁਕਮ ਦਿੱਤਾ ਵਿੱਚ ਮਹਮਲ ਦੇ ਚੁੱਪ ਕਰਕੇ ਸੋਰਾ ਕੁਝ ਮਿੱਠੀ ਕੱਠੀ ਕਰ ਬੈਠੀ, ਤੇ ਮੇਰੇ ਫੇਰ ਲਿਖਦੀ ਰਹਿ ਗਈ ਜਡਾ ਕੰਡ ਕਰਕੇ, ਮੈਂ ਤੁਰ ਪਿਆ ਮੈਂ ਕੁਬੇਰ ਸਦੇ ਦੇ ਜਿਹੜੇ ਸੈਦ ਹੋ ਜਰਾ ਹੱਥ ਖੜਾ ਕਰੋ। ਕਾਫੀ ਸੈਦ ਬੈਠੋ ਨਿਆਲ ਹੁਸੈਨ ਅਪੀਲ ਕਰੇ ਨਾ ਸਾਰੇ ਮਜਮੇ ਨੂੰ ਇੱਕ ਦਫ਼ਾ ਆਪਣੇ ਆਪ ਨੂੰ ਕਰ ਬਲਾ ਲੈ ਬੰਦੋ ਹੁਸੈਨ ਦੇ ਆਸਾਨ ਦੇ ਆਦੇ ਬਾਬਾ ਤੈਨੀਆਂ ਨੂੰ ਸੁਣਾਵਾਂ, ਮੇਰੀ ਸੁਣਨ ਵਾਲੀ ਮਦੀਨੇ ਰਹਿ ਗਈਏ ਇਮਾਮ ਦੇ ਤੂੰ ਆਸਾਨ ਦੇ, ਮੈਂ ਵਾਦਾ ਕਰੇ ਨਾ ਤੇਰੀ ਭੇਣ ਮਦੀਨੇ ਸੁਣ ਸੇ ਭਾਈ ਗੁਲਾਮ ਬਾਸ ਮੇਰੇ ਇਮਾਮ ਦੇ ਬਛੜੇ ਤਯਮਮ ਕੀਦਾ ਹੈ, ਤਯਮਮ ਕਰਕੇ ਅਲੀ ਅਕਬਰ ਆਸਾਨ ਆਖੀਏ ਅੱਲਾਹ ਅਕਬਰ ਜੀਵੇ ਮਦੀਨੇ ਸੁਬਰਾ ਸੁਤੀ ਪਈ ਆਈ ਜਲਦੀ ਨਾਲ ਉੱਠੀ ਬੈਠੀ ਹੈ ਅਮਲ ਬਣੀ ਤੇ ਗੱਲ ਚ ਬਾਹ ਪਾ ਕੇ ਆਲੀਏ ਦਾਦੀ ਮੈਦਾ ਅਕਬਰ ਵਾਲਾ ਹੈ, ਦਾਦੀ ਮੈਦਾ ਫਿਰਾ ਵਾਲਾ ਆਇਆ ਹੈ। ਵਾਹ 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 ਵਾਹ, ਹੱਥ ਨਾ ਜੋੜੋ, ਹੱਥ ਨਾ ਜੋੜੋ। ਕਜੂਸ ਬਣ ਕੇ ਨਾ ਬਾਏ ਜਿਹੜਾ ਅਲੀ ਅਕਬਰ ਨੂੰ ਨਹੀਂ ਰੋ ਸਕਦਾ, ਬੜਾ ਪਦ ਨਸੀਬ ਹੈ। ਓ ਮੇਰੇ ਚਖਵਾਲ ਦੇ ਸਰਦਾਰ ਹੋ ਜਾਏ ਭੈਣ ਦੇ ਫਿਰਾ ਦੀ ਸ਼ਾਦੀ ਤਿਆਰ ਏ, ਉਸ ਭੈਣ ਨੂੰ ਪਿਆਦਾ ਜਦਾ ਫਿਰਾ ਨੂੰ ਸੇਰਾ ਪਾਵੇ ਫਿਰਾ ਦਾ ਹੱਥ ਨਾਪ ਕੇ ਇਮਾਮ ਕੋਟ ਦੇ ਦਰਵਾਜ਼ੇ ਤੇ ਲੈ ਵਜੇ ਅੱਲਾ ਤਲੇ ਲੈ ਵਜੇ ਜਿਹੜੇ ਸੇਰਾ ਗੱਲ ਚ ਪਾਵੇ ਕਰ ਬਲਾਦਰ ਮੋਹ ਕਰਕੇ ਆ ਕੇ ਸੁਬਰਾਤ ਦਾ ਆਪਣਾ ਦੱਸੇ, ਮੈਂ ਤਾਂ ਫਿਰਾ ਨੂੰ ਗਾ ਨਹੀਂ ਬਧੇ ਦੀ ਪਈਆ, ਮੈਂ ਵੀਰ ਨੂੰ ਸੇਰੇ ਪੈਦੀ ਪਈਆ। ਹੌਸਲਾ, ਹੱਥ ਨਾ ਜੋੜੋ, ਹੱਥ ਨਾ ਜੋੜੋ, ਹੱਥ ਨਾ ਜੋੜੋ, ਹੱਥ ਨਾ ਜੋੜੋ। ਇਸ ਦਸੇ ਪੁੱਤਰ ਦੀ ਐਲਾਨ ਤੇ 16 ਮਹਿਮਾਨ ਜਵਾਨ ਬੈਠੇ ਹੋ, ਮੇਰੇ ਪੁੱਤਰ ਰੱਜ ਕੇ ਰੁਨੇ ਕਰੋ, ਬੁੱਢੜੇ ਨਾ ਰੋਵਣ ਤੁਸਾਂ ਰੁਨੇ ਕਰੋ। 16 ਮਹਿਮਾਨ ਪਮਾਏ ਹੁਰਦੇ ਆਏ
मौत बदार करम कीता अली अकबर प्यू को लाया है आदे बाबा मैनू मैदान भेज सैयदा दे माल मिल हा बाबा रतो की इजाजत मिल गई है हुण मेरे इमाम ने बचड़े दी बाह न पिए उच्चे टिब्बे ते आम चढ़ाया है अली अकबर दा मुंह इमाम काबे आले पासे कराया है हुण नाने अली पग लाई है खैमा दी मुंह करके आदे आओ नबीओ मेरा अकबर टुरदा पै ਅਦਾਰੀ ਚੰਦ ਬੰਦੇ ਕਿਹੜੇ ਖਿਆਲ ਵਿੱਚ ਬੈਠੇ ਹੋ ਨਬੀਆਂ ਦੀ ਕਤਾਰ ਲੱਗ ਗਈ ਏ ਹੁਸੈਨ ਪੁੱਤਰ ਨੂੰ ਕਫਨ ਪਵਾਇਆ ਜਿਹੜੇ ਸਾਦਾਤ ਬੈਠੇ ਹੋ ਮਾਫੀ ਦੇ ਰਿਹਾ ਇੱਕ ਹੁਣ ਪੁੱਛੋ ਕਿੱਥੋਂ ਆਇਆ ਕਫਨ ਉਹਨਾਂ ਕੱਪੜਿਆਂ ਦਾ ਕਫਨ ਬਣਾਏ ਜਿਹੜੇ ਮਾਂ ਪਵਾਇਆ ਕਮੀਜ਼ ਦਾ ਸੱਜਾ ਪਾਸਾ ਫਾੜਿਆ ਮਾਂ ਦਰ ਤੇ ਰੋਂਦੀ ਰਹੀ ਏ ਖੱਬਾ ਪਾਸਾ ਫਾੜਿਆ ਮਾਂ ਦਰ ਤੇ ਰੋਂਦੀ ਏ ਜਿਹੜੇ ਇਮਾਮ ਨੇ ਪੱਗ ਵਧਾਈਏ ਤੇ ਤਹਤ ਹਨਕ ਵਧਾਈਏ ਮਾਂ ਦਰਵਾਜ਼ੇ ਤੇ ਝਾਕ ਪਈਏ ਆਦੀਏ ਮਾਈਆਂ ਮੈਂ ਉਜੜ ਗਈਆਂ ਸਬੀਰ ਬਚੜੇ ਦੀ ਤਹਤ ਹਨਕ ਪਿਆ ਵਲੈਂਦਾ ਹੈ ਘੋੜੇ ਤੇ ਚੜਾਇਆ ਹੈ ਅਲੀ ਅਕਬਰ ਨੂੰ ਇਮਾਮ ਘੋੜੇ ਤੇ ਚੜਾਏ ਮੈਂ ਦੇਖਣਾ ਚਾਹੁੰਦਾ ਕਿਹੜਾ ਬਦ ਨਸੀਬ ਹੈ ਜਿਹੜਾ ਅਲੀ ਅਕਬਰ ਦੇ ਵਿੱਚ ਨਹੀਂ ਰੋ ਸਕਦਾ ਕਿਸਮਤ ਹੀ ਭੈੜੀ ਹੈ ਅਲੀ ਅਕਬਰ ਦੀ ਮਾਂ ਬੜੀ ਨਾਰਾਜ਼ ਹੁੰਦੀ ਹੈ ਜਿਹੜਾ ਅਕਬਰ ਨੂੰ ਨਾ ਰੋਵੇ ਪਿਓ ਚੜਾਇਆ ਹੈ ਅਲੀ ਅਕਬਰ ਮੈਦਾਨ ਚ ਆਇਆ ਹੈ 120 ਮਲੂਨ ਨੂੰ ਘੋੜੇ ਦੇ ਸੁੰਭਾ ਨਾਲ